ਪੁਲਿਸ ਦੀ ਗ੍ਰਿਫਤ ਵਿੱਚ ਖੜ੍ਹੇ ਇਹ ਵਿਅਕਤੀ ਛਾਤ ਦੇ ਲੁਟੇਰੇ ਨੇ ਜੋ ਪੋਲੇ ਪਾਲੇ ਲੋਕਾਂ ਨੂੰ ਮਦਦ ਕਰਨ ਦੇ ਬਹਾਨੇ ਉਹਨਾਂ ਦੀ ਏਟੀਐਮ ਕਾਰਡ ਦੀ ਕਲੋਨਿੰਗ ਕਰਕੇ ਠੱਗੀ ਮਾਰਦੇ ਸਨ। ਹੈਰਾਨੀ ਦੀ ਗੱਲ ਇਹ ਹੈ ਕਿ ਦੋਸ਼ੀਆਂ ਦਾ ਸਰਗਨਾ 8ਵੀਂ ਫੇਲ ਹੈ ਅਤੇ ਬਾਕੀ ਸਾਥੀ ਵੀ ਪੜ੍ਹੇ ਲਿਖੇ ਨਹੀਂ ਹੈ। ਫਿਰ ਵੀ ਬੜੀ ਸਫਾਈ ਨਾਲ ਉਹ ਮਸ਼ੀਨਾਂ ਦੀ ਵਰਤੋਂ ਕਰਕੇ ਲੋਕਾਂ ਦੇ ਪੈਸੇ ਠੱਗਦੇ ਸਨ। ਮੋਹਾਲੀ ਦੇ SSP ਹਰਚਰਨ ਭੁੱਲਰ ਨੇ ਦੱਸਿਆ ਕਿ ਦੋਸ਼ੀ ਵੱਖ ਵੱਖ ਸ਼ਹਿਰਾਂ ਵਿੱਚ ਠੱਗੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਨੇ। ਉਹਨਾਂ ਦੱਸਿਆ ਕਿ ਤਿੰਨਾਂ ਦੋਸ਼ੀਆਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ, ਜਿਸ ਨਾਲ ਹੋਰ ਵੀ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਹੈ। ਜਿਹੜੇ ਕਿ ਭੋਲੇ ਭਾਲੇ ਲੋਕਾਂ ਨੂੰ ATM ਕਾਰਡ ਰਾਹੀਂ ਇਹਨਾਂ ਦਾ ਕਾਰਡ ਜਿਹੜਾ ਕਲੋਨ ਕਰਕੇ ਲੱਖਾਂ ਰੁਪਏ ਦੀ ਜਿਹੜੀ ਇਹਨਾਂ ਨੇ ਠੱਗੀ ਮਾਰੀ ਹੈ। ਇਹਦੇ 'ਚ ਤਿੰਨ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ। ਇਹ ਕੀ ਕਰਦੇ ਸੀ ਕਿ ਜਿਹੜੇ ਕੋਈ ਬੰਦੇ ਕੋਈ ਘੱਟ ਪੜ੍ਹੇ ਲਿਖੇ ਨੇ ਜਾਂ ਕੋਈ ਬਜ਼ੁਰਗ ਜਾਂ ਕੋਈ ਬਜ਼ੁਰਗ ਔਰਤੇ, ਉਹਨਾਂ ਦੇ ਕਾਰਡ ਨੂੰ ਹੀ ਇਹ ਅੱਗੇ ਯੂਜ਼ ਕਰ ਲੈਂਦੇ ਸੀ। ਇਹਨਾਂ ਦੇ ਕੋਲੋਂ ਇੱਕ ਮਸ਼ੀਨ ਫੜੀ ਹੈ, ਆਹ ਨਾਲ ਕਾਰਡ ਫੜੇ ਨੇ ਜਿਹੜੇ ਆਪਣੇ ਲੈਵਲ 'ਤੇ ਤਿਆਰ ਕਰ ਲੈਂਦੇ ਸੀ। ਮੋਹਾਲੀ ਜ਼ਿਲ੍ਹੇ ਦੇ ਵਿੱਚ ਤਕਰੀਬ ਜਿਹੜੀਆਂ 60 ਕੰਪਲੇਂਟਸ ਦਾ ਜਿਹੜਾ ਨਿਪਟਾਰਾ ਕੀਤਾ ਗਿਆ, ਜਿੱਥੇ ਕਿ ਇਹਨਾਂ ਲੋਕਾਂ ਦੇ ਅਲੱਗ ਅਲੱਗ ਸਮੇਂ ਜਿਹੜੇ ਪੈਸੇ ਕਢਾਏ ਨੇ। ਟੋਟਲ ਇਹਨਾਂ ਜਿਹੜੀ ਆਪਣੀ ਮੁੱਢਲੀ ਪੁੱਛਗਿੱਛ ਦੇ ਜੋ ਮੰਨਿਆ, ਇਹਨਾਂ ਨੇ ਮੋਹਾਲੀ, ਲੁਧਿਆਣਾ, ਫਤਿਹਗੜ੍ਹ ਸਾਹਿਬ, ਰੋਪੜ, ਪਟਿਆਲਾ, ਹਰਿਆਣੇ ਅਤੇ ਹਿਮਾਚਲ ਅਤੇ ਦਿੱਲੀ ਤੋਂ ਵੀ ਕਈਆਂ ਥਾਵਾਂ 'ਤੇ ਇਹਨਾਂ ਨੇ ਇਸ ਤਰ੍ਹਾਂ ਜਿਹੜਾ ਇਹ ਕੀਤਾ। ਔਰ ਇਹ ਕੀ ਕਰਦੇ ਸੀ ਕਿ ਇਹ ATM ਮਸ਼ੀਨ ਕੋਲ ਜਦੋਂ ਜਾਂਦੇ ਸੀ ਤਾਂ ਕਿਸੇ ਬਜ਼ੁਰਗ ਕੋਲੋਂ ਜਾਂ ਕਿਸੇ ਔਰਤ ਕੋਲੋਂ, ਜਿਹੜਾ ਜਿਵੇਂ ਤੁਹਾਨੂੰ ਦੱਸਿਆ ਕਿ ਘੱਟ ਪੜ੍ਹੇ ਲਿਖੇ ਜਿਹੜੇ ਸੀ, ਉਹਨਾਂ ਦੀ ਮਦਦ ਕਰਨ ਦੇ ਬਹਾਨੇ ਧੋਖੇ ਨਾਲ ਉਹਨਾਂ ਦਾ ਜਿਹੜੇ ATM ਤੋਂ ਉਹਨੂੰ ਲੈ ਕੇ ਜਿਹੜਾ ਕਲੋਨ ਕਰ ਲੈਂਦੇ ਸੀ। ਆਹ ਸਾਡੇ ਕੋਲ ਮਸ਼ੀਨ ਹੈ, ਮਸ਼ੀਨ 'ਚ ਪਵਾ ਕੇ ਇਹਨੂੰ ਸਵਾਈਪ ਕਰ ਲੈਂਦੇ ਸੀ ਅਤੇ ਉਹਨਾਂ ਦੀ ATM ਦਾ ਪਾਸਵਰਡ ਦੇਖ ਕੇ ਇਹ ਜਿਹੜਾ ਲਿਖ ਲੈਂਦੇ ਸੀ ਅਤੇ ਬਾਅਦ ਵਿੱਚ ਉਹਨਾਂ ਦਾ ਜਾਲੀ ATM ਤਿਆਰ ਕਰਕੇ ਪੈਸੇ ਕਢਵਾ ਲੈਂਦੇ ਸੀ। ਇਹ ਨਾਲ ਦੋ ਹੋਰ ਨੇ ਜੀ, ਉਹ ਅਜੇ ਫੜੇ ਗਏ ਨਹੀਂ ਗਏ। ਟੋਟਲ ਇਹਨਾਂ ਦਾ ਪੰਜਾਂ ਦਾ ਗੈਂਗ ਸੀ, ਪੰਜਾਂ ਬੰਦਿਆਂ ਦਾ। ਬਿਊਰੋ ਰਿਪੋਰਟ, ਆਵਾਜ਼ ਕੌਮ ਟੀਵੀ।